ताजी आई घर लगता मेनो है घर आहो खड़का बुआ फिर देख ले किसी और ना खड़का दें नहीं नहीं यही है किसी के घर आने की तमीज नहीं है अरे एक बार बिल देती बस गल खत्म हो गई यह कड़ी गल हुई के टी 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 भाजी तीन बार देने का हुक्म है जे दो बार नहीं नहीं तीन बार देने का हुक्म है जे अगला बंदा ना आवे तो नाले भी हुक्म है कि तीन बार दे के अगर ना कोई बंदा निकले तो घर में चले जाइए होंगे ये कड़ी गल हुई टी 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 फोन करके अगर तुम जान खाधी आ जाओ हम अभी घर में चल जाते तो फिर तुम कहना से भाई घर चले गए हाँ जी हुक्म सेंटरी वास्ते सद्या मुंडा भेजा सी हाँ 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 पानी नहीं आ रहा आ तो चेक कराओ देख लें कोई नहीं पता नहीं की गल आ ही नहीं रहा पानी किसी टूटी च भी किसी जगह तो नहीं आ रहा ना वाशरूम ना टूटी किसी चलो चेक कर लें वेख लें की रौला करो चेक लंघो के आवाज दौ घर दिया देखो ताजी मारो नजर टूटियां लाग गया मिस्त्री एक चलो वाल भी उतो कि लीकेज तो नहीं भाजी नहीं लीकेज लूकेज कोई नहीं सारा रंग ठीक है लीकेज हो गए तो फिर रंग रुंग भी फुल जाता होंगे ना कई जगह तो अंदर भी टूटिया जी इदा वाशरूम किसी चो भी नहीं आ रहा किसी चो भी नहीं आ रहा नहीं आ ही नहीं रहा मैं सारा देख लिया भाजी मैं तो तसली करनी है ना अपनी कदों कदों बंद है जी है कदों कदों बंद है शुरू तो ही बंद है कितने होने जाइए आए हैं नहीं आया तो हो गया चार पाँच दिन उदन का ही नहीं आ रहा पानी नहीं। फैमिली नहीं ना है अच्छा अच्छा अच्छा, अच्छा। कल्ला ही रहना सही न्याणे ने तो नहीं कोई टूटियां टाटियां नहीं न्याणे है ही नहीं घर कोई नहीं मैं कल्ला ही है तो वो की उन्होंने कहते लिया अपना सवेरे मैं पीपा एक लिया पानी का नलके तो नहाता फिर इतें ही नहा लिया से अच्छा तुम खड़े ने हाँ जगह गिली है हाँ जी इतें ही नहाता वा रौला आहो सियाण का कहना जी हाँ जी टूटिया चो पानी ना आवे हाँ जी नलके तो पीपा भर के मैं लिया चौंक च नंगे नहाइए बस ये अंडरग्राउंड है जी सिस्टम सारा केड़ा है पानी दा अंडरग्राउंड मतलब कंधा दे अंदर ही है सारा किचरियां मार के उन्होंने पाइप पाए नहीं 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 पाइप नहीं पवाए मैं टैंकी जे पानी हैगा उते भाजी टैंकी जे पाइप ना पाए होए पानी टैंकी जो ना मुके होवे उते ओ पाइप पाउन लगे आ हां ते ओ जिले पाइप पाउन लगे ते उन्होंने छैनी थोड़ी फड़ के ना हां ते विच ओ झरी मारन लगे कंधा च कंधा च हां कि जी इत असी पैप पाने मैं कहना यह काम नहीं करना उसकी वजह है कि कंधा पोलियां हो जाए फिर आहो जगह जगह झरिया मार के ओपनी है बाहर ही मतलब बाहर ही वायरिंग करा ली फिर सारी पानी की नहीं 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 पैप पवाए ही नहीं मैं पैप पवाए नहीं आ सिर्फ टूटियां लवा ली हैं हाँ जी हाँ जी हाँ जी हाँ जी नहीं यार टूटियां च पानी कितों आता नहीं नहीं पैप ने ना पवाए पैप है ही नहीं पैप पूरे घर च एक नहीं पवाया मैं नहीं घर नहीं मैं खराब अपना करना टूटियां लावा रही लवा लिया मगर टूटियां उत्ते वैसे ही बस लाती शोशा रखी टूटियां ओद ना ये गलत करते हैं जो पैप नहीं पाते वजह के जो सेंटरी वाले झरिया मार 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 के वो छैने थोड़िया मार मार के एडे एडे वे खप्पे पा दें बाद पैप पा के तो उत्ते फिर प्लस्तर कर देंगे मजबूती तो नहीं रही फिर घर की जो भाजी टूटिया के पिछले पैप नहीं लवाए तो टूटिया कां बहन वास्ते लवाइया वा मतलब टूटिया च पानी कि आना सू कद सद लिया पिछले वायरिंग होंगी है भाजी एक वो टैंकी तक जाती है टैंकी च पानी भरता है नहीं टैंकी तो नहीं बनवाई
ਨਹੀਂ ਤੇ ਘਰ ਕੱਲ ਹੀ ਬਣਵਾ ਲਿਆ ਨਹੀਂ ਘਰ ਤੇ ਰਹਿਣ ਵਾਸਤੇ ਉਹ ਯਾਰ ਤੇ ਘਰ ਰਹਿਣ ਵਾਸਤੇ ਤੇ ਟੂਟੀਆਂ ਵੀ ਲਵਾਈ ਦੀਆਂ ਪਾਣੀ ਲੈਣ ਵਾਸਤੇ ਟੂਟੀਆਂ ਤੇਰੇ ਸਾਹਮਣੇ ਲੱਗੀਆਂ ਨਹੀਂ ਹੋਈਆਂ ਤੇ ਪਾਣੀ ਕਿੱਥੋਂ ਲੈਣਾ ਸੀ ਉੱਤੇ ਤੂੰ ਟੈਂਕੀ ਨਹੀਂ ਰਖਾਈ ਨਹੀਂ ਤੁਸੀਂ ਕਾਦੇ ਮਿਸਤਰੀ ਆ ਜਿਉਂ ਚ ਪਾਣੀ ਫਿਰ ਲਿਆ ਉੱਤੇ ਟੈਂਕੀ ਵੀ ਹੈ ਨਹੀਂ ਟੈਂਕੀ ਨਹੀਂ ਉਸ ਸੈਂਸੇ ਤੇ ਉੱਤੇ ਟੈਂਕੀ ਬਣਾਈ ਹੈ ਨਾ ਤੇ ਪਾਣੀ ਸਿਮ ਕੇ ਨਾ ਕੰਨਾਂ ਜਾਂਦਾ ਫਿਰ ਰੰਗ ਖਰਾਬ ਹੁੰਦਾ ਨਾ ਤੇ ਪਾਣੀ ਦਾ ਵਾਅਦਾ ਬੱਦਲਾਂ ਨੇ ਕੀਤਾ ਤੁਹਾਨੂੰ ਕਿ ਅਸੀਂ ਦੇਵਾਂਗੇ ਪਾਣੀ ਤੇ ਤੂੰ ਨਹਾਈ ਜਾਈ ਪਾਣੀ ਵਾਸਤੇ ਭਾਜੀ ਟੈਂਕੀ ਹੁੰਦੀ ਆ ਟੈਂਕੀ ਦੇ ਨਾਲ ਅੱਗੇ ਵੈਰਿੰਗ ਹੁੰਦੀ ਆ ਉਹ ਅੰਡਰਗਰਾਊਂਡ ਹੁੰਦੀ ਕਈਆਂ ਦੀ ਓਪਨ ਲੱਗੀ ਹੁੰਦੀ ਆ ਤੁਹਾਡੇ ਨਾਲ ਵੈਰਿੰਗ ਆ ਨਾ ਉੱਤੇ ਟੈਂਕੀ ਆ ਪਾ ਟੂਟੀਆਂ 'ਚ ਕੀ ਆਉਣਾ ਉਹ ਗੱਲ ਸੁਣ ਇਹਨੂੰ ਨਾ ਹੁਣ ਭਾਈ ਨੂੰ ਉੱਥੋਂ ਪੈਪ ਲਿਆ ਕੇ ਨਾ ਅਤੇ ਇਹਨੂੰ ਪੁੱਛ ਪੰਪ ਕਿੱਥੇ ਹੈ ਅਤੇ ਉਹ ਪੰਪ ਦੇ ਨਾਲ ਹੀ ਨਾ ਇੱਧਰੋਂ ਹੀ ਆਪਾਂ ਪੈਪ ਲਾ ਕੇ ਅਤੇ ਇਹਨਾਂ ਦਾ ਚਲੋ ਕੋਈ ਨਿਜ਼ਾਮ ਪਾਣੀ ਦਾ ਤਾਂ ਕਰੀਏ ਪੰਪ ਕਿੱਥੇ ਆਪਣਾ ਭਾਈ ਇਹ ਖਰਚੇ ਵਾਲਾ ਕੰਮ ਆ ਪਹਿਲੇ ਆ ਵੈਰਿੰਗ ਕਰਾਓ ਠੀਕ ਹੈ ਨਾ ਵੈਰਿੰਗ ਹੋਏਗੀ ਤਾਂ ਟੂਟੀਆਂ ਤੱਕ ਇੱਦਾਂ ਕੰਨਾਂ ਖਰਾਬ ਹੋ ਜਾਣੀਆਂ ਸਾਰੀਆਂ ਉਹ ਯਾਰ ਸਮਝਿਆ ਕਰ ਬੰਦਾ ਮੈਨੂੰ ਹਿੱਲਿਆ ਲੱਗਦਾ ਇੱਥੋਂ ਪੰਪ ਦੇ ਨਾਲ ਹੀ ਨਾ ਪੈਪ ਦੇ ਅੰਦਰ ਸਿੱਟਦੇ ਇਹ ਤਾਂ ਨਿਜ਼ਾਮ ਮੁੜ ਕੇ ਆਪਾਂ ਖਰਚਾ ਕਰ ਦਈਏ ਉਹ ਯਾਰ ਅਸੀਂ ਕੱਲ ਹੀ ਖਰਚਾ ਕਰਨਾ ਸੀ ਇਹਦੇ ਨਾਨਕੇ ਆ ਕਿ ਇਹੀ ਖਰਚਾ ਕਰਨਾ ਉਹ ਕੋਲੋਂ ਪੈਸੇ ਦੇਵੇ ਇੱਕ ਪੈਪ ਲਿਆ ਕੇ ਪਾ ਦੇ ਬਸ ਉਹਨੂੰ ਪੁੱਛ ਪੰਪ ਕਿੱਥੇ ਆ ਭਾਜੀ ਰੁਪਈਆ 10,000 ਦਾ ਤਕਰੀਬਨ ਖਰਚਾ ਹੋ ਜਾਣਾ ਮਜ਼ਦੂਰੀ ਸ਼ਦੂਰੀ ਪਾ ਕੇ ਅਤੇ ਤੁਸੀਂ 5,000 ਦੇ ਦਿਓ ਅਸੀਂ ਜਿਹੜੀਆਂ ਲੈਂਥਾਂ ਹੋਣੀਆਂ ਪੈਪਾਂ ਦੀਆਂ ਉਹ ਲੈ ਆਈਏ ਅਤੇ ਪਾ ਦਿੰਦੇ ਪੰਪ ਕਿੱਥੇ ਆਪਣਾ ਭਾਈ ਪੰਪ ਦੱਸੋ ਕਿੱਥੇ ਪੰਪ ਨਹੀਂ ਲਵਾਇਆ ਹੈ ਪੰਪ ਵੀ ਨਹੀਂ ਲਵਾਇਆ ਇਹ ਤੂੰ ਸਾਨੂੰ ਪੰਪ ਕਰ ਰਿਹਾ ਮੈਂ ਤੈਨੂੰ ਦੱਸ ਦਵਾਂ ਬੱਚੇ ਬਾਹਰ ਹਨ ਨਾ ਮੇਰੇ ਸਾਰੇ ਅਮਰੀਕਾ ਅਤੇ ਪੰਪ ਅੰਦਰ ਲਵਾ ਲੈਣਾ ਸੀ ਨਹੀਂ ਮੈਂ ਇੱਥੇ ਇਕੱਲਾ ਹੀ ਹੁੰਦਾ ਮੈਂ ਕਿਹਾ ਯਾਰ ਕੌਣ ਇੱਥੇ ਪੰਪ ਕਾਹਦੇ ਵਾਸਤੇ ਲਵਾਉਣਾ ਨਹੀਂ ਇਹ ਕਿੰਨੇ ਦਾ ਪੀਪਾ ਲਿਆ ਕੇ ਨਾਤਾ ਨਹੀਂ ਪੀਪਾ ਤਾਂ ਆਪ ਹੀ ਚੁੱਕ ਕੇ ਲੈ ਆਉਂਦਾ ਸੀ ਯਾਨੀ ਕਿ ਕੱਲੀਆਂ ਟੂਟੀਆਂ ਨੇ ਨਾ ਵੈਰਿੰਗ ਆ ਪਿੱਛੇ ਨਾ ਉੱਤੇ ਟੈਂਕੀ ਆ ਅਤੇ ਨਾ ਪਿੱਛੇ ਪੰਪ ਆ ਨਹੀਂ ਪੈਪ ਪਾਉਣੇ ਨਹੀਂ ਚਾਹੀਦੇ ਵਿੱਚ ਕੰਧਾਂ 'ਚ ਕੰਧ ਪੋਲੀ ਹੋ ਜਾਂਦੀ ਫਿਰ ਇੱਦਾਂ ਉਹ ਸਹੀ ਨਹੀਂ ਗੱਲ ਕੰਮ ਰਹਿੰਦਾ ਉਹ ਯਾਰ ਜਿਹੜੀ ਤੇਰੇ ਅੰਦਰ ਖੁਰਾਕ ਜਾ ਰਹੀ ਹੈ ਇੱਥੇ ਵੀ ਪੈਪ ਪਿਆ ਪੈਪ ਕੋਈ ਬੁਰੀ ਸ਼ੈ ਨਹੀਂ ਹੈਗੀ ਲੈ ਮੈਂ ਪੈਪ ਨਹੀਂ ਪਵਾਇਆ ਮੈਂ ਟੈਂਕੀ ਨਹੀਂ ਦਿਖਾਈ ਮੈਂ ਪੰਪ ਨਹੀਂ ਲਵਾਇਆ ਅਤੇ ਕੀ ਖਲਾਈ ਰਾਬਤੇ ਨਾ ਆਉਣਾ ਪਾਣੀ ਤੇਰਾ ਨਾ ਪਿੱਛੇ ਪੈਪ ਆ ਨਾ ਟੈਂਕੀ ਹੈ ਨਾ ਪੰਪ ਆ ਟੂਟੀ ਨੇ ਮਤਲਬ ਕਿ ਬਲੂਟੁੱਥ ਦੇ ਨਾਲ ਪਾਣੀ ਖਿੱਚਣਾ ਜ਼ਮੀਨ 'ਚੋਂ ਭਾਈ ਹੁਣ ਤਾਂ ਦੌਰ ਜਦੀਦ ਆ ਗਿਆ ਨਾ ਹੁਣ ਤਾਂ ਉਹ ਕੰਮ ਹੀ ਨਹੀਂ ਰਹਿ ਗਿਆ ਪੈਪਾਂ ਪੁੱਪਾਂ ਵਾਲਾ ਉਹ ਤਾਂ ਹੁਣ ਦੇਖੋ ਨਾ ਆ ਤਾਂ ਤੁਹਾਡਾ ਫੋਨ ਆ ਪਹਿਲੇ ਤੁਹਾਡੇ ਫੋਨ ਨੂੰ ਤਾਰ ਲੱਗੀ ਹੁੰਦੀ ਸੀ ਲੱਗਦੀ ਸੀ ਹੁਣ ਇਹ ਫੋਨ ਨੂੰ ਤਾਰ ਲੱਗੀ ਹੋਈ ਹੈ ਦੇਖੋ ਨਹੀਂ ਲੱਗੀ ਨਹੀਂ ਲੱਗੀ ਫੋਨ ਆਉਂਦਾ ਆਉਂਦਾ ਅਤੇ ਇੱਦਾਂ ਹੀ ਪਾਣੀ ਦਾ ਵੀ ਇੱਦਾਂ ਹੀ ਹੋਣਾ ਚਾਹੀਦਾ ਹੈ ਕਿ ਤੁਸੀਂ ਤਾਂ ਸਾਰੀ ਜ਼ਿੰਦਗੀ ਹੁਣ ਪੈਪਾਂ ਤਾਂ ਹੀ ਕੱਢੀ ਜਾਣੀ ਹੈ ਤੁਸੀਂ ਫਿਰ ਇੱਕ ਕੰਮ ਕਰੋ ਭਾਜੀ ਫਿਰ ਸੈਮਸੰਗ ਵਾਲਿਆਂ ਦੇ ਨੋਕੀਆ ਵਾਲਿਆਂ ਦੇ ਇਹ ਇਹਨਾਂ ਦੇ ਨਾ ਕੋਈ ਪਲੰਬਰ ਮੰਗਵਾ ਲਓ ਟੈਕਨੋਲੋਜੀ ਉਹਨਾਂ ਦੀ ਇਸਤੇਮਾਲ ਕਰ ਲਓ ਉਹਨਾਂ ਨੂੰ ਕਹੋ ਜੀ ਸਾਡੇ ਪਾਣੀ ਨਹੀਂ ਆਉਂਦਾ ਕੋਈ ਐਸਾ ਤਰੀਕਾ ਕਰੋ ਵੀ ਟੂਟੀ ਚਲਾਈ ਅਤੇ ਪਾਣੀ ਆ ਜਾਵੇ ਪਿੱਛੇ ਕੱਖ ਨਹੀਂ ਹੈਗਾ ਉਹ ਭਾਜੀ ਉਹ ਮੋਬਾਈਲ ਆ ਉਹਦਾ ਕੋਈ ਇੱਕ ਚੱਕਰ ਆ ਦੌਰ ਆ ਨਾ ਦੌਰ ਬਦਲ ਗਿਆ ਹੁਣ ਇਹ ਵੀ ਤਾਂ ਘਰ ਨਹੀਂ ਨਾ ਖਰਾਬ ਹੋਣੇ ਚਾਹੀਦੇ ਪੈਪ ਪਾ ਕੇ ਘਰ ਤੂੰ ਨਾ ਕੋਈ ਸਲਾਬ ਵਾਲੀ ਫਿਲਮ ਭਰਾ ਕੇ ਨਾ ਤੇ ਆਪਣੀ USB 'ਚ ਕਰਕੇ ਤੇ ਉਹ TV ਤੇ ਵੇਖਦਾ ਰਿਹਾ ਕਰ ਜਿੱਥੇ ਕਿਤੇ ਨਹਾਉਣ ਨੂੰ ਦਿਲ ਕਰੇ ਉਹ ਸਲਾਬ ਦਾ ਪਾਣੀ ਇੰਜਣ ਕਰਕੇ ਤੇ ਆਪਣਾ ਸਾਰਾ ਚੱਲ ਆਪਣਾ ਇਸ਼ਨਾਨ ਕਰ ਲਿਆ ਕਰ ਗਿੱਲੀ ਮੈਨੂੰ ਲੱਗ ਰਿਹਾ ਤੁਸੀਂ ਨਹਾਤੇ ਕਿੱਥੇ ਹੋ ਤੁਸੀਂ ਮੈਂ ਇੱਥੇ ਹੀ ਤੇ ਉਹ ਉਦੋਂ ਪਾਣੀ ਕਿੱਥੋਂ ਆਇਆ ਉਹ ਮੈਂ ਪੀਪਾ ਲਿਆਂਦਾ ਨਾ ਬੂਹਾ ਬੰਦ ਕਰਕੇ ਉਹ ਕਹਿਣ ਤੜਿਆ ਕਿ ਮੈਂ ਨਲਕੇ ਤੋਂ ਭਰ ਕੇ ਲਿਆਇਆ ਉਹ ਪੀਪਾ ਉਹ ਪੀਪਾ ਭਾਈ ਪੀਪਿਆਂ ਲਿਆ ਘਰ ਤੂੰ ਬਣਾ ਲਿਆ 10 ਕਰੋੜ ਦਾ ਤੇ ਤੇਰੇ ਕੋਲ ਇਹ ਨਹੀਂ ਤੈਨੂੰ ਪਤਾ ਵੀ ਪੰਪ ਲਵਾਉਣਾ ਤੇ ਪੈਪ ਪਾਉਣੇ ਆ ਕਿ ਟੂਟੀਆਂ 'ਚ ਪਾਣੀ ਆਉਣਾ ਮਿਸਤਰੀ ਕਹਿਣ ਡਏ ਸੀਗੇ ਕੀ ਕਹਿੰਦੇ ਸੀ ਕਿ ਯਾਰ ਇਹ ਪਤਾ ਨਹੀਂ ਬੰਦਾ ਪਾਗਲ ਲੱਗਦਾ ਹੈ ਕਿ ਇਹਨੇ ਪੈਪ ਨਹੀਂ ਪਵਾਏ ਮੈਂ ਕਿਹਾ ਇਹ ਅਨਪੜ੍ਹ ਲੋਕ ਨੇ ਇਹਨਾਂ ਨੂੰ ਕੀ ਪਤਾ ਦੌਰ ਕਿੱਥੇ ਪਹੁੰਚ ਗਿਆ ਨਹੀਂ ਨਹੀਂ ਤੁਸੀਂ ਤਾਂ PhD ਕੀਤੀ ਤਦੀ ਤਾਂ ਤੁਸੀਂ ਆ ਪਾਣੀ ਤੋਂ ਮਹਿਰੂਮ ਆ ਭਾਜੀ ਆਹ ਤੁਹਾਡੇ ਟੂਟੀਆਂ ਦਾ ਨਾ ਬਾਈਪਾਸ ਹੋਣਾ ਮਤਲਬ ਇਹਨਾਂ ਦੀਆਂ ਨਾੜਾਂ ਪੈਣੀਆਂ ਸਟੰਟ ਪੈਣਾ ਇਹਨੂੰ ਅਸੀਂ ਸਟੰਟ ਸਮਝ ਲਓ ਤੁਹਾਨੂੰ ਮੈਂ ਦਿਮਾਗੀ ਮਰੀਜ਼ ਲੱਗ ਰਹੇ ਹੋ ਤੁਸੀਂ ਮੈਂ ਉਦਾਂ ਸਮਝਾ ਲੈਣਾ ਇਹਦਾ ਬਾਈਪਾਸ ਹੋਣਾ ਇਹਦੀਆਂ ਨਾੜਾਂ ਜਿਹੜੀਆਂ ਬੰਦ ਹੋਈਆਂ ਉਹ ਖੋਲਣੀਆਂ ਪੈਣੀਆਂ ਫਿਰ ਇਹਦਾ ਖੂਨ ਚੱਲਣਾ ਫਿਰ ਪਾਣੀ ਆਉਣਾ ਟੂਟੀਆਂ 'ਚ ਇੱਥੇ ਪੈਪ ਵੀ ਲੱਗਣਾ ਅਤੇ ਪੰਪ ਵੀ ਲੱਗਣਾ ਡਾਕਟਰਾਂ ਤੋਂ ਦਿਲ ਦਾ ਉਹ ਯਾਰ ਤੈਨੂੰ ਕਿਸੇ ਤਰੀਕੇ ਸਮਝ ਆਵੇ ਤਾਂ ਮੈਂ ਤੈਨੂੰ ਉਦਾਂ ਸਮਝਾਵਾਂਗਾ ਹੁਣ ਮੈਂ ਕਹਿਣ ਡਿਆ ਪਾਣੀ ਕਿਉਂ ਨਹੀਂ ਆਉਣ ਡਿਆ ਅਸੀਂ ਤਾਂ ਅੱਲਾ ਦੀ ਰਹਿਮਤ ਦੇ ਨਾਲ ਬੰਦ ਸ਼ਾਵਾਂ ਕੋ ਜਾ ਖਲੋ ਜੀ ਉਹ ਪਾਣੀ ਦੇਣ ਲੱਗ ਪੈਂਦੀਆਂ ਨਾ ਤੂੰ ਉੱਤੇ ਟੈਂਕੀ ਰਖਾਈ ਆ ਨਾ ਤੇਰੇ ਕੋ ਪੰਪ ਆ ਜਿਹੜੇ ਨਹਿਰ ਬੰਦ ਹੁੰਦੀ ਤੂੰ ਜਾ ਕੇ ਖੜਾ ਹੁੰਦਾ ਫਿਰ ਪਾਣੀ ਆਉਣ ਲੱਗ ਪੈਂਦਾ ਉਹ ਯਾਰ ਮਿਸਾਲ ਬਣੀ ਆ ਭਾਈ ਉਹ ਯਾਰ ਅਜੇ ਥੋੜਾ ਫੜ ਮੇਰਾ ਭਰਾ ਜਾਂ ਮੇਰੇ ਮਾਰ ਦੇ ਜਾਂ ਆਪਣੇ ਮਾਰ ਲਾ ਤੂੰ ਆਪੇ ਹੀ ਮਾਰ ਲਾ ਆਪਣੇ ਮੈਨੂੰ ਮੇਰੇ ਤੇ ਕਿਉਂ ਕੇਸ ਪਾਉਣ ਨੇ
ਮੈਂ ਵੀ 10 ਦਿਨ 15 ਦਿਨ ਅੰਦਰ ਰਹਿ ਕੇ ਆਵਾਂ ਤੇ ਮੇਰੇ ਮੈਂ ਮਰ ਜਾਣਾ ਮੁਰਗੇ ਮੈਂ ਕਿਦਾਂ ਦੇਖਾਂਗਾ ਤੂੰ ਆਪਣੇ ਮਾਰਿਆ ਕਿ ਨਹੀਂ ਮਾਰਿਆ ਓਏ ਹਟ ਜਾਏ ਤੂੰ ਤੂੰ ਉਹਨੂੰ ਕਹਿਣਿਆ ਸਿਰ 'ਚ ਥੌੜਾ ਮਾਰ ਦੇ ਦਿਲ ਕਰੇ ਤੂੰ ਮਰ ਜਾਵੇਂ ਕਹਿੰਦਾ ਮੈਂ ਵੀ 10 15 ਦਿਨ ਉਸਤਾਦ ਦਿਮਾਗ ਖਰਾਬ ਕਰਨ ਦੇ ਆ ਯਾਰ ਇਦਾਂ ਇਦਾਂ ਕੌਣ ਕਰਦਾ ਯਾਰ ਤੇ ਤੂੰ ਵੀ ਤਾਂ ਮੂੰਹ ਚੱਕ ਕੇ ਮੈਂ ਜੇ ਘਰੋਂ ਆਏਗੇ ਤੇ ਉਸਤਾਦ ਜੀ ਕੰਮ ਲੱਭ ਗਿਆ ਉੱਥੇ ਚਲੀਏ ਉਹ ਮੁੰਡਾ ਆਇਆ ਮੈਂ ਕਿ ਕੰਮ ਆਇਆ ਤੇ ਜਾ ਕੇ ਕਰੇ ਆਈਏ ਲੱਗਦੇ ਹੱਥੀ ਆ ਤੇਰਾ ਝੂਠੇ ਜੀ ਹਰ ਕਿਤੇ ਤੇਰਾ ਹੀ ਰੌਲਾ ਹੁੰਦਾ ਜਿੱਥੇ ਤੇਰੇ ਨਾਲ ਮੈਂ ਚਲ ਜਾਵਾਂ ਭਾਜੀ 30,000 ਰੁਪਏ ਦਾ ਪੈਂਪਾ ਲਵਾਂ ਭਾਜੀ ਨਾ ਪੰਪ ਲਵਾਉਣਾ ਨਾ ਵੈਰਾਂ ਕਰਾਉਣੀ ਹੈ ਇਹਨੂੰ ਟੂਟੀਆਂ ਚਲਾਓ ਬਸ ਹੈ ਫਿਰ ਉੱਥੇ ਇੱਕ ਮਸੱਲਾ ਡਾਲਾ ਤੇ ਸਵੇਰ ਸ਼ਾਮ ਲਾ ਕੇ ਦੁਆ ਕਰਕੇ ਮੀਂਹ ਪਾਈ ਰੱਖੇ ਉਹ ਤੂੰ ਪਾਗਲ ਆ ਯਾਰ ਇਸ ਤਰ੍ਹਾਂ ਪਾਣੀ ਕਿੱਥੋਂ ਆਉਣਾ ਨਾ ਤੂੰ ਉੱਤੇ ਟੈਂਕੀ ਰਖਾਈ ਆ ਨਾ ਤੂੰ ਪੰਪ ਲਵਾਇਆ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬਗੈਰ ਵੈਰੰਗ ਤੋਂ ਬਗੈਰ ਪੰਪ ਤੋਂ ਤੁਹਾਡੇ ਘਰ ਪਾਣੀ ਆ ਜਾਵੇ ਕਿਤੇ ਹਾਂ ਚਾਹੁੰਦੇ ਹੋਣਾ ਪੰਪ ਵੀ ਲਵਾਉਣਾ ਪੈਪ ਵੀ ਪਾਉਣੇ ਹਾਂ ਲੇਕਿਨ ਆ ਲੈਂਟਰ ਵਧਾ ਦਿਓ ਸਾਰਾ ਉਤੋਂ ਮਤਲਬ ਲੈਂਟਰ ਵਧਾ ਦਿਓ ਜਦੋਂ ਮੀਂਹ ਪਏਗਾ ਪਾਣੀ ਸਿੱਧਾ ਤੁਹਾਡੇ ਘਰ ਆਏਗਾ ਸਭ ਤੋਂ ਬਹੁਤਾ ਪਾਣੀ ਤੁਹਾਡੇ ਘਰ ਆਏਗਾ ਤੁਹਾਡੀਆਂ ਟੂਟੀਆਂ 'ਚ ਹੁਣ ਇਹ ਨਾ ਹੋਵੇ ਤੁਸੀਂ ਇਹ ਸਾਰੇ ਕੰਮ ਦਾ ਮੈਨੂੰ ਕੋਈ 300-400 ਰੁਪਏ ਮੰਗ ਲਓ ਓਏ ਅਸੀਂ ਪਾਗਲ ਆ ਮੈਂ ਯਾਰ 1000 ਫੜਾ ਇਹਨੇ ਦਿਮਾਗ ਐ ਵੀ ਖਰਾਬ ਕਰਨਾ 300-400 ਰੁਪਏ 300-400 ਰੁਪਏ ਦਾ ਤਾਂ ਅੱਜ ਕੱਲ 4 ਫੁੱਟ ਪੈਪ ਨਹੀਂ ਆਉਂਦਾ ਤੇਰਾ ਕੰਮ ਦਾ ਕੰਮ ਨਾ ਕਮਜਾ 50-60,000 ਰੁਪਏ ਦਾ ਨੁਸਖਾ ਆ ਲਾ ਸਿਰਫ ਮਟੀਰੀਅਲ ਦਾ ਘਰ ਢਾ ਕੇ ਦੁਬਾਰਾ ਬਣਾਉਣਾ ਢਾ ਕੇ ਨਹੀਂ ਬਣਾਉਣਾ ਤੇਰੀਆਂ ਕੰਧਾਂ ਤੇ ਝੜੀਆਂ ਵਜਣੀਆਂ ਵਜਣੀਆਂ ਪੈਪ ਪੈਣੇ ਆ ਪੰਪ ਪਾਉਣਾ ਮਜ਼ਦੂਰੀ ਆਈ ਅਸੀਂ ਨਹੀਂ ਦੱਸੀ ਤੈਨੂੰ ਇੰਨੇ ਕੰਮ ਦੀ ਮਜ਼ਦੂਰੀ ਜਿਹੜੀ ਸਾਡੀ ਉਹ 50,000 ਬਣ ਜਾਣੀ ਹੈ 50,000 ਰੁਪਏ ਹਾਂ ਹਾਂ 50,000 ਰੁਪਏ ਹੈਰਾਨ ਤਾਂ ਤੂੰ ਇੰਜ ਕਹਿ ਹੋਣਿਆ ਵੀ ਜਿਵੇਂ ਮੈਂ ਤੈਨੂੰ ਕਹਿੰਦਾ ਉਹ ਘਰ ਵੀ ਤੇਰਾ ਆਪਣਾ ਕਿ ਕਿਸੇ ਨਾਲ ਕਬਜ਼ਾ ਕੀਤਾ ਈ ਕਿਹੜਾ ਆ ਜਿਹੜਾ ਘਰ ਤੇ ਆਪਣਾ ਹੀ ਆ ਤੇ ਘਰ ਆਪਣਾ ਹੀ ਆ ਤੇ ਫਿਰ ਇੱਥੇ ਪੰਪ ਪੰਪ ਲਵਾ ਚਲੋ ਲਿਆਓ ਪਾਣੀ ਮੈਂ ਤੁਹਾਡੇ ਵਾਸਤੇ ਚਾਹ ਲਿਆਉਣਾ ਅਸੀਂ ਕਿੱਥੋਂ ਲਿਆਈਏ ਪਾਣੀ ਅਸੀਂ ਮਾਸ਼ਕੀ ਆ ਅਸੀਂ ਪਾਣੀ ਕਿੱਥੋਂ ਦਮ ਦਰੂਦ ਕਰਦੇ ਆ ਅਸੀਂ ਸੈਂਟਰੀ ਆ ਲਿਆ ਦਮ ਦਰੂਦ ਕਰਦੇ ਆ ਪੜਿਆ ਪਾਣੀ ਹੁੰਦਾ ਸਾਡੇ ਕੋ ਭਾਈ ਨਹੀਂ ਯਾਰ ਇਦਾਂ ਕਰੋ ਕਿਦਾਂ ਕਰੀ ਸਵੇਰ ਦੁਪਹਿਰ ਸ਼ਾਮ ਮੈਨੂੰ 4-4 ਪੀਪੇ ਪਾਣੀ ਦੇ ਦੇ ਜਿਆ ਕਰੋ ਸਾਡੀ ਦੁਕਾਨ ਤੇ ਕਦੋਂ ਬਾਹਰ ਲਿਖਿਆ ਵਾ ਕਿ ਸਰਕਾਰ ਸੈਂਟਰੀ ਆ ਪਾਣੀ ਦੇ ਪੀਪੇ ਦੇ ਜਿਆ ਕਰੋ ਉਹਦੀ ਗੱਲ ਤਾਂ ਸੁਣੀ ਯਾਰ ਮਤਲਬ ਸਾਡਾ ਖੂਬ ਪੂਰੇ ਸ਼ਹਿਰ 'ਚ ਮਸ਼ਹੂਰ ਆ ਸਾਡੇ ਕੋ ਪੀਪੇ ਲੱਗੇ ਲੋਕਾਂ ਦੇ ਆ ਯਾਰ 2 ਪੀਪੇ ਘੱਲ ਦੇ ਐਡਾ ਤੂੰ ਸਾਈ ਲੋਕ ਤੈਨੂੰ ਡੇਲੀ 4 ਜਿੰਨੀ ਕਲੋਨੀਆਂ ਘਰੋਂ ਘਰ ਪੰਪ ਲੱਗੇ ਆ ਬੈਰ ਕਿਸੇ ਦੇ ਵੀ ਨਹੀਂ ਲੱਗਾ ਕਿਸੇ ਦੇ ਪੰਪ ਨਹੀਂ ਲੱਗਾ ਹੈ ਪੂਰੀ ਕਲੋਨੀ 'ਚ ਪਾਣੀ ਹੈ ਨਹੀਂ ਇਸ ਟਾਈਮ ਰੋਜ਼ੇ ਚੱਲਣ ਦੇ ਤੁਹਾਡੀ ਕਲੋਨੀ 'ਚ ਇਹ ਪਾਣੀ ਹੈਗਾ ਪੰਪ ਨਹੀਂ ਅਸੀਂ ਰਿਵਾਜ ਹੀ ਨਹੀਂ ਹੈਗਾ ਇੱਥੇ ਪੰਪ ਓ ਯਾਰ ਤੁਹਾਨੂੰ ਪੰਪ ਕਦੋਂ ਤੁਹਾਨੂੰ ਉਹ ਐਂਜ ਮਾਰਨ ਵਾਲੇ ਕਹਿਣ ਨੇ ਆ ਪਾਣੀ ਪੈਵਾ ਜਿਹੜੇ ਪਾਣੀ ਵਾਲੇ ਪੰਪ ਕਹਿਣ ਨੇ ਤੁਹਾਨੂੰ ਯਾਰ ਤੁਹਾਡਾ ਪਾਣੀ ਤੋਂ ਬਗੈਰ ਕਿੱਦਾਂ ਕਰਦਾ ਸਵੇਰੇ ਉੱਠ ਕੇ ਮੂੰਹ ਹੱਥ ਨਹੀਂ ਧੋਂਦਾ ਕੋਈ ਵੀ ਧੋਂਦੇ ਆ ਉਹ ਵੀ ਧੋਨੇ ਹਾਂਜੀ ਹਾਂਜੀ ਕਦ ਨਾ ਧੋਨਾ ਜੂਸ ਨਾ ਓ ਇਹ ਤੈਨੂੰ ਜੂਸ ਪੀਣ ਵਾਲਾ ਲੱਗਦਾ ਜਿਹੜਾ ਕਹਿੰਦਾ ਪਿਆ ਵਾ ਕਿ ਤੁਸੀਂ ਹੁਣ ਇਹ ਨਾ ਕਹਿ ਦਿਓ ਕਿ 300-400 ਰੁਪਏ ਇਹਦੀ ਭਾਈ ਜਾਨ 50,000 ਰੁਪਏ ਮਜ਼ਦੂਰੀ ਹੈ ਕਿਹਦੀ ਆ ਤੁਹਾਡਾ ਜਿੰਨਾ ਮਟੀਰੀਅਲ ਲੱਗਣਾ ਉਹ ਤੁਹਾਡਾ ਸਾਰੀਆਂ ਟੂਟੀਆਂ 'ਚ ਪਾਣੀ ਆਏਗਾ ਪੂਰੇ ਘਰ 'ਚ ਵੈਰੰਗ ਹੋਏਗੀ ਪੰਪ ਲੱਗੇਗਾ ਬੋਰ ਕਰਾਇਆ ਨਾਲੇ ਮੈਨੂੰ ਇਹ ਦੱਸੋ ਪੈਸੇ ਜ਼ਿਆਦਾ ਨੇ ਬੋਰ ਕਰਾਇਆ ਹੀ ਨਾ ਨਹੀਂ ਨਹੀਂ ਬੋਰ ਤਾਂ ਨਹੀਂ ਕਰਾਇਆ ਪੰਪ ਫ੍ਰਿਜ 'ਚ ਲਾਉਣਾ ਬਾਈ ਪੰਪ ਫ੍ਰਿਜ 'ਚ ਲਾ ਕੇ ਦੇਣਾ ਸੀ ਤੈਨੂੰ ਪੰਪ ਨੇ ਪਾਣੀ ਬੋਰ ਮਤਲਬ 12 ਬੋਰ ਉਹ ਪੰਪ ਲਾ ਵੀ ਦਿੱਤਾ ਤੇ ਪੰਪ ਨੇ ਆਪਣੀ ਵੀ ਪੰਪ 12 ਬੋਰ ਜਿਹੜਾ ਓ ਭਾਈ 12 ਬੋਰ ਹੋਇਆ ਕੌਣ ਆ ਪਾਣੀ ਵਾਲਾ ਪੰਪ ਲਾ ਵੀ ਦਿੱਤਾ ਤੇ ਉਹਨੇ ਪਾਣੀ ਜ਼ਮੀਨ 'ਚੋਂ ਖਿੱਚਣਾ ਵਾ ਜਦੋਂ ਤੂੰ ਬੋਰ ਹੀ ਨਹੀਂ ਕਰਾਇਆ ਤਾਂ ਉਹਨੇ ਆਪਣੀ ਫੁੱਫੀ ਵਾਲਾ ਮਗਾਉਣਾ ਪਾਣੀ ਪੰਪ ਨੇ ਦੁਨੀਆ ਕਿੱਥੇ ਪਹੁੰਚ ਗਈ ਤੁਸੀਂ ਹਾਲੇ ਵੀ ਜ਼ਮੀਨ 'ਚੋਂ ਪਾਣੀ ਲਈ ਜਾਂਦੇ ਆ ਜ਼ਮੀਨ 'ਚ ਪਾਣੀ ਪੁਰਾਣਾ ਦੌਰ ਸੀ ਹਨਾ ਉਹ ਤਾਂ ਪੁਰਾਣੇ ਦੌਰ 'ਚ ਹੁੰਦੇ ਸੀ ਲਾਲ ਜਿਹੇ ਪੰਪ ਹੁੰਦੇ ਸੀਗੇ ਬਟਨ ਨੱਪਦੇ ਹੁੰਦੇ ਸੀਗੇ ਤੇ ਉਹ ਪੰਪ ਬਿਜਲੀ ਨਾਲ ਚੱਲਦਾ ਹੁੰਦਾ ਸੀ ਫਿਰ ਪਾਣੀ ਆਉਂਦਾ ਹੁੰਦਾ ਸੀ ਅਸੀਂ ਪੰਪ ਤੇਰੀ ਸੇਫ ਅਲਮਾਰੀ 'ਚ ਲਾ ਦਾਂਗੇ ਨਾ ਪਾਣੀ ਆਇਆ ਤੂੰ ਜ਼ਿੰਮੇਵਾਰ ਹੀ ਮੈਂ ਤੈਨੂੰ ਦੱਸਾਂ ਪਾਣੀ ਜ਼ਮੀਨ 'ਚ ਹੁੰਦਾ ਯਾਰ ਕਿਉਂ ਦਿਮਾਗ ਖਰਾਬ ਕਰੀ ਜਾਂਦਾ ਯਾਰ ਮੈਂ ਪਾਗਲ ਹਾਂ ਯਾਰ ਅਸੀਂ ਸਾਨੂੰ 10 ਸਾਲ ਹੋ ਗਏ ਸੈਂਟਰੀ ਦਾ ਕੰਮ ਕਰਦੇ ਯਾਰ ਤਾਂ ਨਹੀਂ ਕੰਮ ਆਉਂਦਾ ਭਾਈ ਹੈ ਸਾਨੂੰ ਅਸੀਂ ਤੂੰ ਦੇਖ ਵੀ ਲਿਆ ਸਾਨੂੰ ਕੰਮ ਕਰਦੇ ਅਸੀਂ ਵੇਖ ਵੀ ਲਿਆ ਵੀ ਅਸੀਂ ਗਲਤ ਕੰਮ ਕਰਦਾ ਪੰਪ ਤੂੰ ਨਹੀਂ ਲਵਾਉਣੇ ਆ ਬੋਰ ਤੂੰ ਨਹੀਂ ਕਰਾਉਣੇ ਆ ਤੇ ਪਾਣੀ ਘਟਾ ਆਉਣਾ ਤੇ ਕੰਮ ਸਾਨੂੰ ਨਹੀਂ ਆਉਂਦਾ ਹੈ ਆ ਬਣਿਆ ਤੇ ਆ ਪੀਪਾ ਯਾਰ ਪੰਪ ਦਾ ਤੇਰੇ ਦਾ ਕਿਹੜਾ ਨਹੀਂ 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 ਇਹ ਚ ਕੁਝ ਨਹੀਂ ਹੈਗਾ ਇਹ ਚ ਕੀ ਚੂਚੇ ਡੱਕੇ ਨਹੀਂ ਇਹ ਚ ਬਿੱਲੀ ਰਹਿੰਦੀ ਹੈ ਬਿੱਲੀ ਬਿੱਲੀ ਓਏ ਬਿੱਲੀ ਕਢਾ ਕੇ ਨਾ ਤੇ ਜੋ ਪੰਪ ਲਵਾ ਤਾਂ ਕਿ ਬਿੱਲੀ ਗੰਦ ਪਾਵੇ ਤੇ ਪੰਪ ਚਲਾ ਕੇ ਤੂੰ ਉਹਦਾ ਗੰਦ ਧੋ ਸਕੇ ਇਹ ਫੈਸਲ ਵਾਲਿਆਂ ਦਾ ਪੰਪ ਹੁੰਦਾ ਬਿੱਲੀ ਵਾਲਿਆਂ ਦਾ ਤੇ ਪੰਪ ਹੀ ਕੋਈ ਨਹੀਂਗਾ ਹੈ ਆ ਕਦੀ ਵੇਖੇ ਇਹੋ ਜੇ ਖੁੱਡੇ ਬਿੱਲੀ ਵਾਸਤੇ ਬੰਦ ਯਾਰ ਪੰਪ ਵਾਸਤੇ ਬਣਾ ਕੇ ਦਿੱਤਾ ਤੂੰ ਪਾਗਲ ਆਦਮੀ ਤੈਨੂੰ ਇਹ ਨਹੀਂ ਪਤਾ ਵਿੱਚ ਪੰਪ ਲਵਾਈਦਾ ਯਾਰ ਆ ਦੇ ਸਾਹਮਣਾ ਨਵਾਂ ਘਰ ਬਣਦੇ ਇੱਥੇ ਵੀ ਪੰਪ ਲੱਗਾ ਨਾਲ ਦੇ ਵੀ ਪੰਪ ਲੱਗਾ ਉਹ ਪਾਣੀ ਵਾਸਤੇ ਪਾਣੀ ਥੱਲੋਂ ਬੋਰ ਅਸੀਂ ਕਰਨਾ ਜ਼ਮੀਨ 'ਚ ਪਾਣੀ ਪੰਪ ਨੇ ਖਿੱਚਣਾ ਉਹਨੇ ਟੈਂਕੀ ਨੂੰ ਦੇਣਾ ਟੈਂਕੀ ਨੇ ਅੱਗੇ ਪੈਪਾਂ ਨੂੰ ਦੇ ਕੇ ਤੇਰੀਆਂ ਟੂਟੀਆਂ 'ਚ ਪਾਣੀ ਹੋ ਯਾਰ ਇਹ ਤਾਂ 40-50 ਸਾਲ ਪਹਿਲੇ ਇਦਾਂ ਹੁੰਦਾ ਸੀ ਉਹ ਹੁਣ ਵੀ ਇਦਾਂ ਹੀ ਹੁੰਦਾ ਹੁਣ ਵੀ ਇਦਾਂ ਹੀ ਹੁੰਦਾ ਫਿਰ ਇਦਾਂ ਕਰਦੇ ਆਪਾਂ ਇੱਥੇ ਖਲੋਨੇ ਆ ਇੱਥੋਂ ਲਾਗੋ ਕਦੀ ਪਾਣੀ ਲੰਘਦਾ ਦੇਖਿਆ
ले पानी जमीन चो ही आना यार ओही तरीका वा अल्लाह पाक ने जमीन च पानी पैदा किया जमीन चो आना 200 फुट से पानी है कम से कम पंप भी तेन चंगा लवाना पैना बोर होना दिहाड़ी लगनी है कि साड़ी भजनी है बोर कर रहे हैं यार तुसी सिर ते छापर चढ़ा के नहाया कर तेरी अकल फारग हो गई है तेरे दिमाग दे पैप सारे पैना तेरी बैरंग पुटन वाली है सारी मामा पानी ना ना तू नाश्ता करन ने तू की कर सकदा तू तेरा पानी बंद होना तेरी तो रोटी भी बंद कर देनी चाहिए घर दियां नु ओदा मैं तेनु मेनू इदां ना चढ़ा मैं तेनु दस दूंगा मामा लाटू मुंह है ले तेरा प्यो होएगा तेरा फुफा तेरी मामी तेरा चाचा यार नु ढाला यार सार ढाला मामा मैं ओदे नाल खेलदा रहया आ मेनू ऐ करदा यार नु चढ़ चढ़दी है यार ऐ करदा तेरी छेड़ चवले जांदी है मैं उन्हां दा काम छड्ड के आ गए ताजी कानूनी च काम लब्बा नहीं जा नहीं जा ख्याली खोते दे पुत्रा नहीं जा ख्याली नहीं आई जा मैं तेरे